ਪਹਿਲਾਂ ਤੁਸੀਂ ਆਪਣਾ ਕਾਈਨਮਾਸਟਰ ਓਪਨ ਕਰ ਲੈਣਾ। ਕਾਈਨਮਾਸਟਰ ਓਪਨ ਕਰਨ ਤੋਂ ਬਾਅਦ ਤੁਸੀਂ 1.1 ਵਾਲਾ ਸਾਈਜ਼ ਲੈ ਲੈਣਾ। 1.1 ਵਾਲਾ ਸਾਈਜ਼ ਲੈਣ ਤੋਂ ਬਾਅਦ ਫਿਰ ਤੁਸੀਂ ਆਪਣੀ फ़ोटो ਲੈ ਲੈਣੀ ਹੈ। फ़ोटो ਲੈਣ ਤੋਂ ਬਾਅਦ ਤੁਸੀਂ ਆਪਣੀ ਇਹਦੀ ਟਾਈਮਿੰਗ ਇਹਨੂੰ ਬਰਾਬਰ ਕਰਕੇ ਥੋੜ੍ਹਾ ਵੱਡਾ ਕਰ ਲੈਂਦੇ ਇਹਨੂੰ, ਠੀਕ ਹੈ। ਇੱਦਾਂ ਸੈੱਟ ਕਰਨ ਤੋਂ ਬਾਅਦ ਤੁਸੀਂ ਫਿਰ ਇਹਨੂੰ 30 ਸੈਕਿੰਡ ਤੱਕ ਕਰ ਦੇਣਾ। ਥੋੜ੍ਹੀਆਂ ਜਿਹੀਆਂ ਸੈਟਿੰਗਾਂ ਕਰਨੀਆਂ ਉਹ ਵੀ ਕਰ ਦਿੰਦੇ ਹਾਂ। ਇਹਨੂੰ ਥੋੜ੍ਹਾ ਜਿਹਾ ਤੁਸੀਂ ਵਧਾ ਦੇਣਾ, ਇਹਨੂੰ ਵੀ ਥੋੜ੍ਹਾ ਜਿਹਾ ਘਟਾ ਦਿਓ ਅਤੇ ਇਹਨੂੰ ਥੋੜ੍ਹਾ ਵਧਾ ਦਿਓ। ਜਿੱਥੋਂ ਤੱਕ ਤੁਸੀਂ ਆਪਣੇ ਤੁਹਾਨੂੰ ਵਧੀਆ ਲੱਗੇ ਉੱਥੋਂ ਤੱਕ ਕਰ ਲਿਓ। ਉਸ ਤੋਂ ਬਾਅਦ ਤੁਸੀਂ ਸ਼ੁਰੂ ਚੱਲ ਜਾਣਾ। ਉਸ ਤੋਂ ਬਾਅਦ ਅਸੀਂ ਲੇਅਰ 'ਤੇ ਕਲਿੱਕ ਕਰਾਂਗੇ ਅਤੇ ਆਪਣਾ ਰੈੱਡ ਸਕਰੀਨ ਸਟੇਟਸ ਲੈ ਲਾਂਗੇ। ਉਹ ਲੈਣ ਤੋਂ ਬਾਅਦ ਤੁਸੀਂ ਇੱਥੇ ਸੈੱਟ ਕਰ ਦੇਣਾ ਅਤੇ ਇਹਦੀ ਕਰੋਮਾ ਕੀ ਔਨ ਕਰ ਦੇਣੀ ਹੈ ਨੀਚੇ ਵਾਲਾ -0 'ਤੇ। ਉਸ ਤੋਂ ਬਾਅਦ ਤੁਸੀਂ ਓਕੇ ਕਰਕੇ ਥੱਲੇ ਚੱਲ ਜਾਣਾ। ਥੱਲੇ ਜਾਣ ਤੋਂ ਬਾਅਦ ਤੁਸੀਂ ਦੂਸਰੇ ਨੰਬਰ ਵਾਲਾ ਥੋੜ੍ਹਾ ਜਿਹਾ ਵਧਾ ਦੇਣਾ। ਉਸ ਤੋਂ ਬਾਅਦ ਅਸੀਂ ਇੱਦਾਂ ਇਹਨੂੰ ਸੈੱਟ ਕਰ ਲਾਂਗੇ ਅਤੇ ਇਹਦੀ ਟਾਈਮਿੰਗ ਬਰਾਬਰ ਕਰ ਲੈਂਦੇ ਹਾਂ। ਟਾਈਮਿੰਗ ਬਰਾਬਰ ਕਰਨ ਤੋਂ ਬਾਅਦ ਤੁਸੀਂ ਫਿਰ ਸ਼ੁਰੂ ਚੱਲ ਜਾਣਾ। ਸ਼ੁਰੂ ਜਾਣ ਤੋਂ ਬਾਅਦ ਅਸੀਂ ਫਿਰ ਲੇਅਰ 'ਤੇ ਕਲਿੱਕ ਕਰਾਂਗੇ ਅਤੇ ਆਪਣਾ ਲੋਗੋ ਲੈ ਲਾਂਗੇ ਜਿਹੜਾ ਤੁਸੀਂ ਵੀਡੀਓ 'ਤੇ ਲਗਾਉਂਦੇ ਹੋ। ਇੱਥੇ ਕਿਤੇ ਪਿਆ ਹੋਣਾ ਅਸੀਂ ਲੈ ਲੈਂਦੇ ਹਾਂ। ਆ ਰਿਹਾ ਸਾਡਾ ਲੋਗੋ, ਅਸੀਂ ਲੈ ਲੈਂਦੇ ਹਾਂ। ਲੋਗੋ ਲੈਣ ਤੋਂ ਬਾਅਦ ਤੁਸੀਂ ਇੱਥੇ ਸੈੱਟ ਕਰ ਦੇਣਾ। ਇਹਦੀ ਤੁਸੀਂ ਟਾਈਮਿੰਗ ਬਰਾਬਰ ਕਰ ਦੇਣੀ ਹੈ। ਟਾਈਮਿੰਗ ਕਰਨ ਤੋਂ ਬਾਅਦ ਤੁਸੀਂ ਇਹਨੂੰ ਛੋਟਾ ਕਰਕੇ ਜਿੱਥੇ ਸੈੱਟ ਕਰਨਾ ਹੋਇਆ ਉੱਥੇ ਕਰ ਲਿਓ। ਅਸੀਂ ਥੋੜ੍ਹਾ ਜਿਹਾ ਸੈੱਟ 'ਤੇ ਕਰਾਂਗੇ ਅਤੇ ਤੁਸੀਂ ਇੱਥੇ ਸੈੱਟ ਕਰ ਦੇਣਾ ਇਹਨੂੰ। ਜਿੱਥੇ ਤੁਹਾਨੂੰ ਵਧੀਆ ਲੱਗੇ ਉੱਥੇ ਕਰ ਦਿਓ। ਅਸੀਂ ਇੱਥੇ ਕਰਤਾ। ਇੱਥੇ ਸੈੱਟ ਕਰਨ ਤੋਂ ਬਾਅਦ ਅਸੀਂ ਆਪਣਾ ਦੂਸਰਾ ਲੋਗੋ ਲੈ ਲੈਂਦੇ ਹਾਂ। ਇਸ ਤੋਂ ਬਾਅਦ ਅਸੀਂ ਆਹ ਵੀ ਲੋਗੋ ਲੈ ਲਿਆ ਅਤੇ ਇਹਦੀ ਵੀ ਟਾਈਮਿੰਗ ਐਂਡ ਤੱਕ ਕਰ ਦਾਂਗੇ। ਇਹਨੂੰ ਵੀ ਟਾਈਮਿੰਗ ਕਰਨ ਤੋਂ ਬਾਅਦ ਤੁਸੀਂ ਇਹਨੂੰ ਛੋਟਾ ਕਰਕੇ ਇੱਥੇ ਸੈੱਟ ਕਰ ਦਾਂਗੇ। ਇੱਥੇ ਸੈੱਟ ਕਰਨ ਤੋਂ ਬਾਅਦ ਤੁਸੀਂ ਫਿਰ 3 ਸੈਂਡ ਟੂ ਬੈਕ ਕਰ ਲੈਣਾ। ਉਸ ਤੋਂ ਬਾਅਦ ਅਸੀਂ ਕੀ 'ਤੇ ਕਲਿੱਕ ਕਰਕੇ ਪਲੱਸ 'ਤੇ ਕਰਕੇ ਇਹਨੂੰ ਇੱਥੇ ਲੈਵਾਂਗੇ। ਉਸ ਤੋਂ ਬਾਅਦ ਅਸੀਂ ਇੱਥੇ ਕਰਕੇ ਇੱਥੇ ਪਲੱਸ 'ਤੇ ਕਰਕੇ ਅਤੇ ਐਂਡ 'ਤੇ ਪਲੱਸ 'ਤੇ ਕਰਕੇ ਤੁਸੀਂ ਇਹਨੂੰ ਥੱਲੇ ਲੈ ਕੇ ਆ ਜਾਣਾ ਅਤੇ ਇੱਦਾਂ ਤੁਹਾਡਾ ਲੋਗੋ ਲੱਗ ਚੁੱਕਾ। ਉਸ ਤੋਂ ਬਾਅਦ ਅਸੀਂ ਲੇਅਰ 'ਤੇ ਕਲਿੱਕ ਕਰਾਂਗੇ ਅਤੇ ਇਹਨੂੰ ਥੋੜ੍ਹਾ ਵੱਡਾ ਕਰ ਲੈਂਦੇ ਹਾਂ। ਵੱਡਾ ਥੋੜ੍ਹਾ ਠੀਕ ਲੱਗੇਗਾ। ਉਸ ਤੋਂ ਬਾਅਦ ਅਸੀਂ ਫਿਰ ਲੇਅਰ 'ਤੇ ਕਲਿੱਕ ਕਰਾਂਗੇ ਅਤੇ ਆਪਣਾ ਕੀ ਕਹਿੰਦੇ ਆ, ਉਸ ਤੋਂ ਬਾਅਦ ਅਸੀਂ ਆਪਣਾ ਬਾਰਡਰ ਲੈ ਲਾਂਗੇ। ਬਾਰਡਰ ਅਸੀਂ ਇੱਕ ਡਾਊਨਲੋਡ ਕੀਤਾ ਹੋਇਆ ਅਤੇ ਇਹ ਅਸੀਂ ਕਰ ਲੈਂਦੇ ਹਾਂ ਅਤੇ ਇਹਨੂੰ ਅਸੀਂ ਇੱਦਾਂ ਬਰਾਬਰ ਕਰ ਦਾਂਗੇ ਅਤੇ ਇੱਥੇ ਕਲਿੱਕ ਕਰਕੇ ਇਹਨੂੰ ਅੱਗੇ ਲੈ ਜਾਵਾਂਗੇ। ਅੱਗੇ ਟਾਈਮਿੰਗ ਕਰਨ ਤੋਂ ਬਾਅਦ ਤੁਸੀਂ ਇਹਨੂੰ ਬਰਾਬਰ ਕਰ ਦੇਣਾ। ਥੱਲੇ ਥੱਲੇ ਜਾ ਕੇ ਤੁਸੀਂ ਇੱਥੋਂ ਸਕਰੀਨ ਕਰ ਦੇਣੀ ਹੈ। ਇਹਦੀ ਸਕਰੀਨ ਕਰਨ ਤੋਂ ਬਾਅਦ ਤੁਹਾਡਾ ਸਟੇਟਸ ਤਿਆਰ ਹੋ ਚੁੱਕਾ ਹੈ। ਉਸ ਤੋਂ ਬਾਅਦ ਤੁਸੀਂ ਆਪਣੀ ਵੀਡੀਓ ਨੂੰ ਸੇਵ ਕਰ ਲੈਂਦੇ ਹਾਂ ਹੁਣ ਅਸੀਂ, ਠੀਕ ਹੈ। ਇੱਕ ਵਾਰੀ ਦੇਖ ਲੈਂਦੇ ਹਾਂ ਬਿਲਕੁਲ ਸਹੀ ਤਰ੍ਹਾਂ ਤਿਆਰ ਹੋ ਚੁੱਕੀ। ਉਸ ਤੋਂ ਬਾਅਦ ਸੇਵ ਕਰ ਲੈਂਦੇ ਹਾਂ। ਸੇਵ ਕਰਨ ਤੋਂ ਬਾਅਦ ਤੁਹਾਡੀ ਇੱਦਾਂ ਸੇਵ ਹੋ ਜਾਏਗੀ। ਉਸ ਤੋਂ ਬਾਅਦ ਤੁਸੀਂ ਆਪਣੀ ਆਹ ਵਾਲੀ ਐਪ ਔਨ ਕਰਨੀ ਹੈ। ਇਹਦਾ ਲਿੰਕ ਥੱਲੇ ਪਿਆ, ਉੱਥੇ ਜਾ ਕੇ ਤੁਸੀਂ ਡਾਊਨਲੋਡ ਕਰ ਸਕਦੇ ਹੋ। ਇਹਨ ਐਪ ਨੂੰ ਤੁਸੀਂ ਖੋਲ੍ਹ ਲੈਣਾ। ਇਹ ਐਪ ਨੂੰ ਖੋਲ੍ਹਣ ਤੋਂ ਬਾਅਦ ਤੁਸੀਂ ਪਹਿਲੇ 'ਤੇ ਕਰਨਾ ਨਿਊ ਪ੍ਰੋਜੈਕਟ 'ਤੇ। ਇੱਥੋਂ ਤੁਸੀਂ ਆਪਣੀ ਵੀਡੀਓ ਲੈ ਲੈਣੀ ਹੈ ਅਤੇ ਇੱਥੋਂ ਨੈਕਸਟ ਕਰ ਦੇਣਾ। ਨੈਕਸਟ ਕਰਨ ਤੋਂ ਬਾਅਦ ਥੋੜ੍ਹੀ ਜਿਹੀ ਲੋਡਿੰਗ ਲਏਗਾ ਅਤੇ ਇੱਦਾਂ ਤੁਹਾਡਾ ਹੋ ਜਾਏਗਾ। ਉਸ ਤੋਂ ਬਾਅਦ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਇੱਥੋਂ ਕੀ ਕਰਨਾ। ਤੁਸੀਂ ਪਹਿਲੇ ਨੰਬਰ 'ਤੇ ਕਲਿੱਕ ਕਰੋਗੇ ਅਤੇ ਤੁਹਾਡੇ ਥੋੜ੍ਹਾ ਜਿਹਾ ਇੱਥੋਂ ਥੋੜ੍ਹੀ ਗੜਬੜ ਹੋ ਜਾਂਦੀ ਹੈ। ਇੱਥੇ ਨਹੀਂ ਕਰਨਾ, ਠੀਕ ਹੈ। ਇਹ 'ਚ ਵੀ ਤੁਹਾਨੂੰ ਡਿਜ਼ਾਈਨ ਮਿਲ ਜਾਣੇ ਆ। ਜੇ ਤੁਸੀਂ ਨਾ ਕਰਨਾ ਹੋਵੇ ਤਾਂ ਇਫੈਕਟ 'ਤੇ ਕਲਿੱਕ ਕਰਨਾ। ਇੱਥੋਂ ਤੁਸੀਂ ਸਾਈਜ਼ ਕਰ ਸਕਦੇ ਹੋ ਆਪਣੀ ਵੀਡੀਓ ਦਾ ਕਿ ਜਿਹੜਾ ਸਾਈਜ਼ ਤੁਸੀਂ ਕਰਨਾ। ਉਸ ਤੋਂ ਬਾਅਦ ਤੁਸੀਂ ਇਫੈਕਟ 'ਤੇ ਜਾਣਾ। ਇਫੈਕਟ 'ਤੇ ਜਾਣ ਤੋਂ ਬਾਅਦ ਦੂਸਰੇ ਨੰਬਰ ਥੱਲੇ ਕਲਿੱਕ ਕਰ ਦੇਣਾ। ਇੱਥੋਂ ਤੁਹਾਡੇ ਇਫੈਕਟ ਖੁੱਲ੍ਹ ਜਾਣਗੇ। ਇੱਥੋਂ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਇਹ 'ਚ ਕਿੰਨੀ ਤਰ੍ਹਾਂ ਦੇ ਇਫੈਕਟ ਮਿਲਣਗੇ। ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਸਾਰੀ ਜਾਣਕਾਰੀ ਤੁਹਾਨੂੰ ਦੇ ਦਾਂਗੇ। ਪੂਰੇ ਇਫੈਕਟ ਪਾਵਾਂਗੇ ਅਸੀਂ ਅਤੇ ਪੂਰੀ ਵੀਡੀਓ ਤਿਆਰ ਕਰਨੀ ਸਿਖਾਵਾਂਗੇ। ਸਭ ਤੋਂ ਪਹਿਲਾਂ ਤੁਸੀਂ ਇੱਦਾਂ ਸ਼ੁਰੂ ਕਰਨ ਵਾਲਾ ਲਗਾ ਲੈਣਾ। ਇਹਦੀ ਤੁਸੀਂ ਟਾਈਮਿੰਗ ਥੋੜ੍ਹੀ ਜਿਹੀ ਘੱਟ ਕਰ ਲੈਣੀ ਹੈ ਕਿ ਇਹਨੂੰ ਬਰਾਬਰ ਚੱਲੇ। ਇੱਦਾਂ ਤੁਹਾਡਾ ਇੱਕ ਇਫੈਕਟ ਪੈ ਚੁੱਕਾ। ਉਸ ਤੋਂ ਬਾਅਦ ਤੁਸੀਂ ਆਪਣੀ ਵੀਡੀਓ ਨੂੰ ਥੋੜ੍ਹਾ ਜਿਹਾ ਅੱਗੇ ਕਰ ਲੈਣਾ ਅਤੇ ਉਸ ਤੋਂ ਬਾਅਦ ਦੂਸਰਾ ਇਫੈਕਟ ਕਿਹੜਾ ਪਾਵਾਂਗੇ ਅਸੀਂ ਉਹ ਵੀ ਦੱਸ ਦਿੰਦੇ ਹਾਂ। ਉਸ ਤੋਂ ਬਾਅਦ ਅਸੀਂ ਅੱਗੇ ਚੱਲ ਜਾਂਗੇ ਅਤੇ ਅੱਗੇ ਜਾਣ ਤੋਂ ਬਾਅਦ ਤੁਸੀਂ ਹੋਰ ਅੱਗੇ ਚੱਲ ਜਾਣਾ। ਇੱਥੇ ਕਿ ਜਾ ਕੇ ਤੁਸੀਂ ਇੱਥੇ ਕਲਿੱਕ ਕਰਨਾ। ਇਹ 'ਚੋਂ ਅਸੀਂ ਇਫੈਕਟ ਪਾਵਾਂਗੇ ਜਿਹੜੇ ਅਸੀਂ ਪਾਵਾਂਗੇ ਤੁਸੀਂ ਵੀ ਉਹ ਵੀ ਦੇਖ ਸਕਦੇ ਹੋ। ਇਹ 'ਚ ਤੁਹਾਨੂੰ ਕਿੰਨੀ ਤਰ੍ਹਾਂ ਦੇ ਮਿਲਣੇ ਆ, ਉਹ ਤੁਸੀਂ ਡਾਊਨਲੋਡ ਕਰ ਸਕਦੇ ਹੋ। ਸਭ ਤੋਂ ਪਹਿਲਾਂ ਅਸੀਂ ਆਹ ਵਾਲਾ ਇਫੈਕਟ ਪਾਵਾਂਗੇ। ਆਹ ਇੱਕ ਇਫੈਕਟ ਪਾਇਆ ਅਸੀਂ ਦੇਖ ਸਕਦੇ ਹੋ ਤੁਸੀਂ। ਇਹ ਤੁਹਾਡਾ ਇੱਦਾਂ ਕਰੇਗਾ ਵੀਡੀਓ ਨੂੰ ਥੋੜ੍ਹਾ ਛੋਟਾ। ਇਹਨੂੰ ਵੀ ਥੋੜ੍ਹਾ ਟਾਈਮਿੰਗ ਇਹਦੀ ਵੀ ਆਪਣੇ ਹਿਸਾਬ ਨਾਲ ਸੈੱਟ ਕਰ ਸਕਦੇ ਹਾਂ ਅਤੇ ਤੁਹਾਡਾ ਇੱਦਾਂ ਆਏਗਾ। ਤੁਸੀਂ ਦੇਖ ਸਕਦੇ ਹੋ ਕਿੰਨਾ ਘੈਂਟ ਲੱਗ ਰਿਹਾ। ਉਸ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਹੋਰ ਅੱਗੇ ਵੀਡੀਓ ਵਧਾ ਲਾਂਗੇ ਅਤੇ ਇੱਥੋਂ ਫਿਰ ਇਫੈਕਟ 'ਤੇ ਜਾਵਾਂਗੇ ਅਤੇ ਫਿਰ ਇੱਥੇ ਹੀ ਜਾਵਾਂਗੇ। ਇੱਥੇ ਹੀ ਆਏ, ਠੀਕ ਹੈ। ਇੱਥੋਂ ਜਾਣ ਤੋਂ ਬਾਅਦ ਤੁਸੀਂ ਇੱਥੋਂ ਕਿਹੜਾ ਇਫੈਕਟ ਕਰਾਂਗੇ। ਉਸ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਥੱਲੇ ਜਾਵਾਂਗੇ। ਇੱਥੇ ਗੱਭੇ ਜੇ ਆਹ ਵਾਲਾ ਇਫੈਕਟ ਪਾਵਾਂਗੇ ਅਸੀਂ। ਆਹ ਦੇਖ ਸਕਦੇ ਹੋ ਕਿੰਨਾ ਵਧੀਆ ਟੁੱਟ ਰਿਹਾ ਸ਼ੀਸ਼ਾ ਅਤੇ ਕਿੰਨੀ ਵਧੀਆ ਅੱਗ ਨਿਕਲ ਰਹੀ ਹੈ। ਅਤੇ ਇਹਨੂੰ ਵੀ ਇਹਦੀ ਵੀ ਸੈਟਿੰਗ ਕਰ ਦਾਂਗੇ। ਜਿੰਨੇ ਕੁ ਸੈਟਿੰਗ ਤੱਕ ਤੁਹਾਨੂੰ ਤੁਸੀਂ ਸੈਕਿੰਡ ਰੱਖਣੇ ਆ ਉੱਥੋਂ ਤੱਕ ਇਹਨੂੰ ਤੁਸੀਂ ਸੈੱਟ ਕਰ ਦੇਣਾ। ਉਸ ਤੋਂ ਬਾਅਦ ਫਿਰ ਅੱਗੇ ਇੱਦਾਂ ਚੱਲੇਗਾ ਤੁਹਾਡਾ। ਤੁਸੀਂ ਦੇਖ ਸਕਦੇ ਹੋ ਕਿੰਨਾ ਘੈਂਟ ਲੱਗ ਰਿਹਾ। ਉਸ ਤੋਂ ਬਾਅਦ ਅਸੀਂ ਵੀਡੀਓ ਨੂੰ ਥੋੜ੍ਹਾ ਹੋਰ ਅੱਗੇ ਕਰ ਲਾਂਗੇ ਅਤੇ ਅੱਗੇ ਕਰਨ ਤੋਂ ਬਾਅਦ ਤੁਸੀਂ ਫਿਰ ਇੱਥੇ ਜਾਣਾ। ਇੱਥੇ ਕਲਿੱਕ ਕਰ ਦਿਓ ਅਤੇ ਤੁਸੀਂ ਇਸ ਤੋਂ ਬਾਅਦ ਤੁਸੀਂ ਦੂਸਰਾ ਇਫੈਕਟ ਪਾ ਦੇਣਾ। ਉਸ ਤੋਂ ਬਾਅਦ ਅਸੀਂ ਇੱਕ ਹੋਰ ਇਫੈਕਟ ਪਾਵਾਂਗੇ। ਤੁਸੀਂ ਦੇਖ ਸਕਦੇ ਹੋ
ਆ ਲਾਈਟਾਂ ਜੀਆਂ ਆ ਰਹੀਆਂ, ਤੁਸੀਂ ਇਹ ਵੀ ਪਾ ਸਕਦੇ ਹੋ। ਤੁਹਾਨੂੰ ਦੱਸ ਦਿੰਦੇ ਹਾਂ ਅਸੀਂ ਇਹ ਵੀ ਪਾ ਕੇ, ਅਤੇ ਇੰਨਾ ਕੁ ਅਸੀਂ ਸੈਟਿੰਗ ਰੱਖ ਲੈਂਦੇ ਹਾਂ। ਉਸ ਤੋਂ ਬਾਅਦ ਅਸੀਂ ਇੱਕ ਹੋਰ ਇਹ ਦੇਖ ਸਕਦੇ ਹੋ, ਤੁਸੀਂ ਜਿੱਥੇ ਮਰਜ਼ੀ ਸੈੱਟ ਕਰ ਸਕਦੇ ਹੋ। ਇਹ ਥੋੜ੍ਹਾ ਥੋੜ੍ਹਾ ਅਸੀਂ ਅੱਗੇ ਕਰ ਦਿੰਦੇ ਹਾਂ, ਕਿਉਂਕਿ ਇੱਕ ਇਫੈਕਟ ਇੱਥੇ ਹੋਰ ਪੈ ਜਾਊਗਾ। ਇਹ ਇੱਦਾਂ ਚੱਲ ਰਿਹਾ ਇਫੈਕਟ, ਤਾਂ ਤੁਸੀਂ ਦੇਖ ਹੀ ਲਿਆ, ਬਹੁਤ ਘੈਂਟ ਇਫੈਕਟ ਹੈ। ਉਸ ਤੋਂ ਬਾਅਦ ਅਸੀਂ ਇੱਥੇ ਇੱਕ ਇਫੈਕਟ ਪਾਵਾਂਗੇ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿਹੜਾ ਪਾਉਣਾ ਹੈ। ਇੱਥੋਂ ਤੁਸੀਂ ਆਹ ਵਾਲਾ ਇਫੈਕਟ ਲੈ ਲੈਣਾ, ਆਹ ਵਾਲਾ, ਆਹ ਦੇਖ ਸਕਦੇ ਹੋ ਕਿੰਨਾ ਵਧੀਆ ਲੱਗ ਰਿਹਾ। ਇਹ ਇੱਦਾਂ ਤੁਹਾਡਾ ਟੁੱਟੇਗਾ ਸ਼ੀਸ਼ਾ, ਇਹ ਇੱਦਾਂ ਤੁਹਾਡਾ ਟੁੱਟੇਗਾ, ਦੇਖ ਸਕਦੇ ਹੋ ਕਿੰਨਾ ਵਧੀਆ ਲੱਗ ਰਿਹਾ। ਉਸ ਤੋਂ ਬਾਅਦ ਅਸੀਂ ਇਹਨੂੰ ਥੋੜ੍ਹਾ ਜਿਹਾ ਅੱਗੇ ਵਧਾ ਦਿੰਦੇ ਹਾਂ, ਬਰਾਬਰ ਕਰ ਦਿੰਦੇ ਹਾਂ ਇਹਨੂੰ, ਅਤੇ ਇੱਥੋਂ ਤੁਸੀਂ ਆਪਣਾ ਇਹ ਵੀ ਇਫੈਕਟ ਪਾ ਸਕਦੇ ਹੋ। ਇੱਦਾਂ ਤੁਹਾਡੀ ਵੀਡੀਓ ਵਧੀਆ ਬਣੂਗੀ। ਉਸ ਤੋਂ ਬਾਅਦ ਤੁਹਾਡਾ ਦੇਖ ਸਕਦੇ ਹੋ ਕਿੰਨਾ ਵਧੀਆ ਚਮਕ ਰਿਹਾ। ਉਸ ਤੋਂ ਬਾਅਦ ਇੱਕ ਹੋਰ ਇਫੈਕਟ ਪਾਵਾਂਗੇ ਇੱਥੇ ਹੀ, ਇੱਥੇ ਇਫੈਕਟ ਤੋਂ ਕਲਿੱਕ ਕਰਨ ਤੋਂ ਬਾਅਦ ਫਿਰ ਉੱਥੇ ਐਮ ਵਾਲੇ 'ਤੇ ਜਾਣਾ, ਤੁਸੀਂ ਐਮ ਵਾਲੇ 'ਤੇ ਜਾਣਾ ਸੀਗਾ ਸੱਚ। ਆਹ ਦੇਖ ਸਕਦੇ ਹੋ ਤੁਹਾਨੂੰ ਇਹ 'ਚ ਹੋਰ ਵੀ ਕਿੰਨੀ ਤਰ੍ਹਾਂ ਦੇ ਇਫੈਕਟ ਮਿਲਣਗੇ। ਇਹਨਾਂ ਤੋਂ ਵੀ ਤੁਹਾਨੂੰ ਦੱਸ ਦਾਂਗੇ ਅਗਲੀ ਵੀਡੀਓ 'ਚ, ਜਦੋਂ ਅਸੀਂ ਅਗਲੀ ਕੋਈ ਵੀਡੀਓ ਬਣਾਵਾਂਗੇ। ਉਸ ਤੋਂ ਬਾਅਦ ਅਸੀਂ ਕਿਹੜਾ ਇਫੈਕਟ ਪਾਵਾਂਗੇ, ਆਹ ਵਾਲਾ ਇਹ ਪਾ ਲਿਆ ਸੀ। ਉਸ ਤੋਂ ਬਾਅਦ ਅਸੀਂ ਆਹ ਵਾਲਾ ਇਫੈਕਟ ਪਾਵਾਂਗੇ, ਇਹ ਵੀ ਵਧੀਆ ਇਫੈਕਟ ਹੈ। ਇਹ ਵੀ ਤੁਸੀਂ ਪਾ ਲਿਓ ਅਤੇ ਇਹਨੂੰ ਪੂਰੀ ਸੈਟਿੰਗ ਦਾ ਕਰ ਦਿਓ ਐਂਡ ਤੱਕ, ਠੀਕ ਹੈ। ਇਹਨੂੰ ਤੁਸੀਂ ਐਂਡ ਤੱਕ ਹੀ ਕਰ ਦਿੰਦੇ ਹਾਂ ਜੀ, ਨਹੀਂ ਤਾਂ ਇਹ ਵਧੀਆ ਲੱਗੇਗਾ ਇੱਦਾਂ, ਠੀਕ ਹੈ। ਥੋੜ੍ਹਾ ਹੀ ਰਹਿ ਗਿਆ ਕਿਉਂਕਿ ਫਿਰ ਫੋਟੋ ਠੀਕ ਹੋ ਜੂਗੀ ਐਂਡ ਤੱਕ। ਉਸ ਤੋਂ ਬਾਅਦ ਅਸੀਂ ਇੱਥੇ ਇੱਕ ਹੋਰ ਇਫੈਕਟ ਪਾਵਾਂਗੇ, ਇੱਕ ਨਵੀਂ ਤਰ੍ਹਾਂ ਦਾ, ਤੁਹਾਨੂੰ ਦੱਸ ਦਿੰਦੇ ਹਾਂ। ਜਿਹੜੇ ਸਟਾਰਸ ਆ ਰਹੇ ਆ ਉਹ ਕਿੱਦਾਂ ਲਿਆਉਣੇ ਆ, ਅਸੀਂ ਉਹ ਵੀ ਦੱਸ ਦਿੰਦੇ ਹਾਂ। ਅਸੀਂ ਫਿਰ ਇਫੈਕਟ 'ਤੇ ਕਲਿੱਕ ਕਰਾਂਗੇ, ਅਤੇ ਇਫੈਕਟ 'ਤੇ ਕਲਿੱਕ ਕਰਨ ਤੋਂ ਬਾਅਦ ਅਸੀਂ ਐਂਡ 'ਤੇ ਚੱਲ ਜਾਂਗੇ। ਐਂਡ 'ਤੇ ਜਾਣ ਤੋਂ ਬਾਅਦ ਤੁਸੀਂ ਇਹਨਾਂ 'ਚੋਂ ਦੇਖ ਲਿਓ ਜਿਹੜਾ ਤੁਹਾਨੂੰ ਵਧੀਆ ਲੱਗੇ, ਤੁਸੀਂ ਉਹ ਇਫੈਕਟ ਪਾ ਦੇਣਾ। ਇੱਥੋਂ ਹੀ ਕਿਹੜਾ ਇਫੈਕਟ ਪਾਵਾਂਗੇ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਦੇਖ ਸਕਦੇ ਹੋ ਤੁਸੀਂ ਇੱਕ ਇਫੈਕਟ ਇਹ ਹੈ, ਇਹ ਤਾਂ ਇੱਥੇ ਨਹੀਂ ਵਧੀਆ ਲੱਗੇਗਾ ਇਹ ਵੀਡੀਓ 'ਚ। ਆਹ ਜਿਹੜਾ ਪਹਿਲੇ ਨੰਬਰ 'ਤੇ ਇਫੈਕਟ ਆ ਰਿਹਾ, ਤੁਸੀਂ ਉਹ ਵਾਲਾ ਪਾ। ਇੱਦਾਂ ਜਦੋਂ ਤੁਸੀਂ ਲੈ ਲਓਗੇ ਤਾਂ ਇਹਦੀ ਟਾਈਮਿੰਗ ਐਂਡ ਤੱਕ ਕਰ ਦੇਣੀ ਆ ਤੁਸੀਂ, ਅਤੇ ਇੱਦਾਂ ਤੁਹਾਡਾ ਸਟੇਟਸ ਤਿਆਰ ਹੋ ਚੁੱਕਾ। ਉਸ ਤੋਂ ਬਾਅਦ ਅਸੀਂ ਸੇਵ ਕਰ ਲੈਂਦੇ ਹਾਂ। ਸੇਵ ਇੱਦਾਂ ਤੁਹਾਡਾ ਹੋ ਜਾਏਗਾ ਹੌਲੀ ਹੌਲੀ। ਇੱਦਾਂ ਤੁਹਾਡੀ ਵੀਡੀਓ ਐਂਡ ਤੱਕ ਸੈੱਟ ਹੋ ਚੁੱਕੀ ਹੈ। ਉਸ ਤੋਂ ਬਾਅਦ ਥੋੜ੍ਹਾ ਜਿਹਾ ਰਹਿ ਗਿਆ, ਉਹ ਵੀ ਤੁਹਾਡਾ ਪੂਰਾ ਹੋ ਜਾਏਗਾ। ਉਸ ਤੋਂ ਬਾਅਦ ਅਸੀਂ ਇਹਨੂੰ ਡਨ ਕਰ ਦਿੰਦੇ ਹਾਂ। ਡਨ ਕਰਨ ਤੋਂ ਬਾਅਦ ਤੁਹਾਡੀ ਵੀਡੀਓ ਹੋ ਚੁੱਕੀ ਹੈ ਸੇਵ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਗੇ ਦੀਆਂ ਵੀਡੀਓ ਦੇ ਨੋਟੀਫਿਕੇਸ਼ਨ ਲਈ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ।